कोई नहीं देखिए मैडम आ जाओ इधर आ जाओ ठीक है मैं साइड पे बीमारियां बदबू ਹੁਣ ਦੇਖੋ ਅਸੀਂ ਸਾਡੇ ਕੋਲ ਖੜੇ ਰਹਿਣਾ ਮੁਸ਼ਕਲ ਹੈ ਕਾ ਨਹੀਂ ਚੀਜ਼ ਸਮਝ ਆ ਰਹੀ ਹੁੰਦਾ ਆਪਾਂ ਇਹ ਲੋਕਲ ਆਪਣੇ ਸੁਵਿਧਾ ਨਹੀਂ ਕਰ ਰਹੇ ਉਹਨਾਂ ਨੂੰ ਕਿਤੇ ਸਟੇਜ ਦਾ ਕਿਤੇ ਮਿਲੇ ਮੇਰੇ ਵੱਲੋਂ ਆ ਮਾਤਾ ਜੀ ਸਿੰਘ ਸਾਹਿਬ ਹਾਂ ਆ ਲੋ ਸਪੈਸ਼ਲ ਤੁਹਾਨੂੰ ਤੁਹਾਡਾ ਮੈਂ ਵੀਡੀਓ ਦੇਖੀ ਸੀ ਜਿੱਦਣ ਤੁਹਾਡੀ ਵੀਡੀਓ ਦੇਖੀ ਹੈ ਉਦਣੇ ਮੇਰਾ ਮਨ ਸੀ ਵੀ ਜਾਣਾ ਤੁਹਾਡੇ ਕੋਲ ਵਾਹਿਗੁਰੂ ਕਰੇ ਤੁਹਾਡੇ ਨਾਲ ਹੈ ਹਜੇ ਸ਼ੁਰੂਆਤ ਹੈ ਤੁਹਾਨੂੰ ਵੇਖਣ ਆਏ ਸੀ ਕਿ ਤੁਹਾਡਾ ਨੰਬਰ ਟੀਮ ਨੇ ਨੋਟ ਕਰ ਲੈਣਾ ਹਾਂਜੀ ਸਾਡੀ ਆ ਵੇਖਾ ਕੈਮਰਿਆਂ ਰਾਹੀਂ ਸਾਰੇ ਪੰਜਾਬ ਨੇ ਆਉਣਾ ਮਤ ਕਰਨ ਹਾਂਜੀ ਹਾਂਜੀ ਇਹ ਘਰ ਦੀ ਤਾਂ ਆਪਣੀ ਕੋਠੀ ਬਣ ਜਾਣੀ ਆ ਪਰ ਗੱਲ ਉਹ ਆ ਜੇ ਸਿਹਤ ਨਾ ਰਹੀ ਜੇ ਤੁਸੀਂ ਇੱਥੇ ਰਹੇ ਤੇ ਸਿਹਤ ਨਾਲ ਨਹੀਂ ਆਪਾਂ ਆਪਦੇ ਨਾਲ ਉਹ ਕਰਨਾ ਠੀਕ ਆ ਹੁਣ ਵੀਰੇ ਤੁਸੀਂ ਇਹਨਾਂ ਦਾ ਰਹਿਣ ਸਹਿਣ ਉਹ ਉੱਥੇ ਕਰੋ ਜਦੋਂ ਕੋਈ ਆਊਗਾ ਸੇਵਾ ਵਾਲਾ ਉਦੋਂ ਤੁਸੀਂ ਆ ਜਾ ਕਰਿਓ ਠੀਕ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।